ਸੈਦ ਉਲ ਫਤ ਅੱਲਾਹ ਤਾਲਾ ਰਹਿਮਤ ਫਰਮਾਇਆ ਸ਼ੇਖ ਹੀ ਸੀ ਇੱਥੇ ਸ਼ਹਿਰ ਚ ਸੀ ਆਪਣੇ ਸ਼ੇਰ ਕਹਿੰਦੇ ਸੀ ਨੇਕ ਬੰਦੇ ਤਾਂ ਹਜ਼ਰਤ ਇਮਾਮ ਹੁਸੈਨ ਰੋਜ਼ੀ ਤੇ ਕੁਛ ਕਿਹਾ ਅਸ਼ਾਰ ਉਹਨਾਂ ਜਿਹਨਾਂ ਤੋਂ ਦੋ ਚਾਰ ਮੈਂ ਪੜ੍ਹਦਿਆਂ ਗੱਲਾਂ ਹੱਕ ਕੀਤੀਆਂ ਨੇ ਆਂਦੇ ਕਰਬਲਾ ਕੀ ਸੀ ਰੇਤ ਦਾ ਇੱਕ ਮੈਦਾਨ ਹੀ ਸੀ ਮਗਰ ਹੁਣ ਏਡੀ ਕਦਰ ਹੈ ਉੱਥੇ ਹਾਜੀ ਅਹਿਮਦ ਨੂੰ ਕਾਫਲੇ ਜਾਂਦੇ ਅਰੇ ਇੰਨੀ ਇੱਜ਼ਤ ਆ ਉੱਥੇ ਦੇਣੀ ਤਾਜ਼ੀਨ ਦਾ ਅੰਦਾਜ਼ਾ ਕੋਈ ਨਹੀਂ ਕੂਫਾ ਜਾਣ ਤੋਂ ਲੋਕ ਜੋ ਰੋਕਦੇ ਸਨ ਸਭ ਯਾਰ ਗਮਖਾਰ ਚੁਟੜਾ ਦਿੱਤੇ ਸ਼ਾਹ ਹੁਸੈਨ ਮਦੀਨੇੋਂ ਕੂਚ ਕਰਕੇ ਸਾਰੇ ਗਲੀਆਂ ਦੇ ਕੱਖ ਰਵਾ ਦਿੱਤੇ ਮਦੀਨਾ ਜਿਹੜਾ ਉਹ ਕੁਝ ਬੇਖਬਰ ਚ ਨਹੀਂ ਸੀ ਨਾ ਕਿ ਕੌਣ ਅੱਜ ਬੱਚੀਆਂ ਜਾ ਰਹੀਆਂ ਇਹ ਕਿਹੜਾ ਪੁੱਤਰ ਸ਼ਹਿਰ ਛੱਡ ਰਿਹਾ ਰਸੂਲਾ ਹਜਰਤ ਕਰਕੇ ਇੱਥੇ ਆਏ ਕੋਈ ਮਜਬੂਰੀ ਬਣੀ ਨਾ ਤਾਂ ਆਪਣੇ ਬੱਚੇ ਭਰਾਵਾਂ ਬੇਟੀਆਂ ਨੂੰ ਲੈ ਕੇ ਜਾ ਰਿਹਾ ਸ਼ਾਹ ਹੁਸੈਨ ਮਦੀਨੇੋਂ ਕੂਚ ਕਰਕੇ ਸਾਰੇ ਗਲੀਆਂ ਦੇ ਕੱਖ ਰਵਾ ਦਿੱਤੇ ਔਰ ਫਿਰ ਹਜ਼ਰਤ ਉਮੈ ਸਲਮਾ ਰਜ਼ੀ ਉਹਦੀ ਸਹੀ ਹਦੀਸ ਜਿਹੜੀ ਉਹਦਾ ਹਵਾਲਾ ਦਿੱਤਾ ਕਿ ਹਜ਼ਰਤ ਉਮੈ ਸਲਮਾ ਹੁਜਰੇ ਗਈਆਂ ਦੇ ਰਸੂਲਾ ਰੋ ਰਹੇ ਸੀ ਤੇ ਹਜ਼ਰਤ ਹੁਸੈਨ ਛਾਤੀ 'ਤੇ ਖੇਲਦੇ ਸੀ ਫਿਰ ਮੈਂ ਯਾ ਰਸੂਲਾ ਤੁਸੀਂ ਰੋਂਦੇ ਜੀ ਫਿਰ ਮੈਂ ਹੁਣੇ ਜਬਰੀਲ ਅਲੈਹਿਸ ਸਲਾਮ ਉੱਠ ਕੇ ਗਿਆ ਜਿਹਨੇ ਆਖਿਆ ਤੁਸੀਂ ਇਸ ਬੱਚੇ ਨਾਲ ਪਿਆਰ ਕਰ ਰਹੇ ਜੀ ਇਹ ਤਾਂ ਫਰਾਦ ਦੇ ਕਿਨਾਰੇ 'ਤੇ ਕਤਲ ਕਰਤਾ ਜਾਣਾ ਤੇ ਉਹ ਫਿਰ ਉਹਦੇ ਬਾਰੇ 'ਚ ਆਖਿਆ ਜਿਹੜੇ ਦੋਵਾਂ ਜਹਾਨਾਂ ਦੇ ਬਾਦਸ਼ਾਹ ਨੇ ਕਦੀ ਬੋਲ ਸਨ ਮੂੰਹ ਫਰਮਾ ਦਿੱਤੇ ਉਹ ਪਰਦੇਸੀਆਂ ਨੇ ਪੂਰੇ ਕਰਨ ਬਦਲੇ ਡੇਰੇ ਵਿੱਚ ਕਰਬਲ ਡਾ ਕੇ ਲਾ ਦਿੱਤੇ ਅੱਲਾਹ ਦੇ ਰਸੂਲ ਨੇ ਜਿਹੜੀ ਪੇਸ਼ਗੋਈ ਕਰ ਦਿੱਤੀ ਉਸੇ ਗੱਲਾਂ ਦਾ ਸੱਚਾ ਕਰ ਲਈ ਹੈ ਜਿਹੜੇ ਦੋਵਾਂ ਜਹਾਨਾਂ ਦੇ ਬਾਦਸ਼ਾਹ ਨੇ ਕਦੀ ਬੋਲ ਸਨ ਮੂੰਹ ਫਰਮਾ ਦਿੱਤੇ ਉਹ ਪਰਦੇਸੀਆਂ ਨੇ ਪੂਰੇ ਕਰਨ ਬਦਲੇ ਡੇਰੇ ਵਿੱਚ ਕਰਬਲ ਡਾ ਕੇ ਲਾ ਦਿੱਤੇ ਜ਼ੁਲਮ ਹੈ ਜੋ ਕਹਿ ਨਹੀਂ ਜਾ ਸਕਦੇ ਇਹ ਪਰ ਸਬਰ ਦੇ ਬੰਨੇ ਵਿਖਾ ਦਿੱਤੇ ਕਰਬਲ ਵਿੱਚ ਹੁਸੈਨ ਨੇ ਖੂਨ ਦੇ ਕੇ ਦਰੇ ਰੇਤ ਦੇ ਤਾਰੇ ਬਣਾ ਦਿੱਤੇ ਕਦਰ ਬਣ ਗਈ ਉਸ ਇਲਾਕੇ ਦੀ ਫਿਰ ਅੱਗੇ ਗੁਸਤਾਖੀ ਲਿਖੀ ਇੱਕ ਨਜ਼ਮ ਉਹ ਲੰਮੀ ਹੈ ਜਿਹੜੇ ਫਿਰ ਅੱਲਾਹ ਤਾਲਾ ਨੂੰ ਬਾਜ ਮਾਫ਼ੀ ਮੰਗੀ ਹੈ ਮੈਂ ਕੀ ਇਤਰਾਜ਼ ਮੇਰੀ ਦੁਨੀਆ ਜੋ ਕੁਛ ਹੋ ਰਿਹਾ ਕਦੀ ਸ਼ਿਕਾਇਤ 'ਚ ਪੈਦਾ ਹੁੰਦੀ ਹੈ ਨਾ ਇੰਨਾ ਕੁਛ ਹੋ ਰਿਹਾ ਅੱਲਾਹ ਕਿੱਥੇ ਗਿਆ ਅੱਲਾਹ ਇੱਥੇ ਹੀ ਆ ਇਹ ਸਾਰੇ ਫੜੇ ਗਏ ਆ ਇਹ ਵੀ ਕਦੀ ਤੁਸੀਂ ਮੌਕਾ ਮਿਲਿਆ ਕੋਈ ਨਹੀਂ ਗਿਆ ਆਪਣੀ ਮੌਤ ਸਭ ਕੁੱਤੇ ਦੀ ਮੌਤ ਮਰੇ ਆ ਬੁਰੀ ਤਰ੍ਹਾਂ ਕਤਲ ਹੋਇਆ ਜਲਾਇਆ ਗਿਆ ਬੁਰੇ ਹਾਲ ਨਾਲ ਕਾਤਲ ਗਿਆ ਅਮਨ ਨਾ ਨਹੀਂ ਗਿਆ ਕੋਈ ਮਗਰ ਵਕਤੀ ਤੌਰ 'ਤੇ ਜਿੱਤ ਗਏ ਨਾਰੇ ਮਾਰਦੇ ਮੈਦਾਨ 'ਚ ਚਲੇ ਗਏ ਦੋਸੇ ਫਿਰ ਅੱਲਾਹ ਤਾਲਾ ਨੂੰ ਗੁਸਤਾਖੀ ਜਾਂਦਾ ਤੂੰ ਵੇਖਦਾ ਰਿਹਾ ਨਜ਼ੀਰ ਲਾ ਕੇ ਨਜ਼ੀਰ ਲਾ ਕੇ ਆਪਣੀ ਬੋਲੀ ਲੈ ਨਾ ਗੌਰ ਨਾ ਤੂੰ ਵੇਖਦਾ ਰਿਹਾ ਨਜ਼ੀਰ ਲਾ ਕੇ ਕਿਹੜਾ ਹੌਸਲਾ ਹੈ ਕਿਰਦਗਾਰ ਤੇਰਾ ਉਸ ਚਿਹਰੇ 'ਤੇ ਛਿਟੀਆਂ ਸ਼ਿਮਰ ਮਾਰੇ ਜਿਹਨੂੰ ਚੁੰਮਦਾ ਰਿਹਾ ਸੀ ਯਾਰ ਤੇਰਾ ਤੇਰਾ ਪੈਗੰਬਰ ਚੁੰਮਦਾ ਰਿਹਾ ਤਾਂ ਛਿਟੀਆਂ ਵੱਜੀ